सुल्तानपुर लोधी गुरु नानक की नगरी उस दे विच सारा ही श्रोमणी अकाली दल वालों इकट्ठे होके असी स्वर्गीय सरदार प्रकाश सिंह बादल श्रोमणी अकाली दल दे मैं समझदा हाँ कि बाबा बोर्ड जिन्होंने इस पार्टी नूं इनिया बुलंदियों से पहुँचाया अज उन्होंने जन्मदिन है। असी पार्टी सुल्तानपुर शहर के उन्होंने जन्मदिन के संबंध में सद्भावना दिवस मनाते हुए खूनदान कैंप लाया है। इस दे विच साडे इलाके तो बहुत ही होनहार नौजवान अज खूनदान कैंप दे विच शामिल हो रहे ने और मैं समझदा हाँ कि यह सब तो वड्डा दान खूनदान कई जाना इस नाल बचदियां हन और असी सारे ही इकट्ठे होके सारा श्रोमणी अकाली दल सुल्तानपुर मेरे नाल खड़े ने सारी टीम के सारे मैंबर सारा अज ये दिन नूं मना रहे हाँ। मैं सारयां दा बड़ा धन्नवादी हाँ सारे ही वीरां दा सारी ही पार्टी दा कि अज इस दिन दे उपर सरदार प्रकाश सिंह बादल जी वर्गीय जिन्हां दा असीं ये दिन मना रहे हाँ सद्भावना वालों सारयां नूं बहुत बहुत धन्नवाद। वाहिगुरू जी का खालसा वाहिगुरू जी की। सतगुर नानक प्रगटिया मिट्टी धुंद जग चानण होआ ज्यों कर सूरज निकलिया तारे छपे अधेर पलवा ते मां वाकां अनुसार पिछले दिनी असीं श्री गुरु नानक देव साहिब जी का प्रकाश दिहाड़ा वड्डे रूप में सिख संगतां वालों मनाया गया। ये सुल्तानपुर लोधी की पवित्र धरती आ जिथों गुरबाणी का आगाज होया ना को हिंदू ना को मुसलमान का उपदेश श्री गुरु नानक साहब जी ने पवित्र स्थान संत घाट साहब विखे संगतां नूं उपदेश वजों दिता। सो अज फखरे कौम जो पांच वार दे मुख्यमंत्री रह चुके सरदार प्रकाश सिंह जी बादल जिन्हां दा अज जन्म दिहाड़ा सी जो समुचियां संगतां 117 विधानसभा हलकियां विच ही मना रही हैं इस तरह ही अज असी सुल्तानपुर लोधी दे विधानसभा हलका जिन्हां दे इंचार्ज कैप्टन हरमिंदर सिंह जी आ उन्हां दे रहनमाई थले असी ये जिहड़ा दिहाड़ा वा महाराज की कृपा दे नाल सुखनी साहब दे पाठ करा के उस तो उपरंत खूनदान कैंप लगाया गया वा ते सिख कौम विच जज्बा पैदा करने लई उन्हां विच श्रोमणी अकाली दल दा जज्बा पैदा करने लई जो ये आ सद्भावना दिवस वड्डे रूप में मनाया गया सारियां संगतां जिहड़ियां बहुत वड्डे रूप में चल के आईयां सारियां संगतां नूं इत्थे आउण ते इस दिहाड़े दियां जीवां आख्या जांदा
ਇਹ ਵੀ ਕਿਹਾ ਜਾਂਦਾ ਕਿ ਗੁਰਸਿੱਖਾਂ ਇੱਕੋ ਪਿਆਰ ਗੁਰਮਿੱਤਾ ਪੁੱਤਾ ਭਾਈਆਂ ਵਾਲੀ ਅਵਸਥਾ ਕਰਕੇ ਅਸੀਂ ਸਾਰੇ ਇੱਕ ਹਾਂ, ਇੱਕ ਹੋ ਕੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਰਾਤ ਦਿਨ ਇੱਕ ਕਰੀਏ, ਪਾਰਟੀ ਦੇ ਪ੍ਰਤੀ ਸਨੇਹੀ ਹੋ ਕੇ ਪਾਰਟੀ ਨੂੰ ਮਜ਼ਬੂਤ ਕਰੀਏ, ਇਲਾਕੇ ਦਾ ਭਲਾ ਕਰੀਏ, ਆਪਣੇ ਦੇਸ਼ ਦਾ ਭਲਾ ਕਰੀਏ। ਇਹਨੇ ਸ਼ਬਦਾਂ ਨਾਲ ਖਿਮਾ ਦਾ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ, ਅੱਜ ਫਕਰੇ ਕੌਮ ਪੰਥ ਰਤਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਨਮ ਦਿਹਾੜੇ 'ਤੇ ਸੁਲਤਾਨਪੁਰ ਲੋਧੀ ਦੇ ਅਕਾਲੀ ਦਲ ਦੇ ਹਲਕਾ ਇੰਚਾਰਜ ਕੈਪਟਨ ਹਰਮਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਗੁਰਦੁਆਰਾ ਖਾਟ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਧਰਤੀ 'ਤੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਉਸ ਤੋਂ ਬਾਅਦ ਖੂਨਦਾਨ ਕੈਂਪ ਦੀ ਆਰੰਭਤਾ ਹੋਈ। ਬਹੁਤ ਸਾਰੇ ਮੁੱਖ ਮੰਤਰੀ ਪੰਜਾਬ ਦੇ ਹੋਏ, ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਮਾਣ ਹਾਸਿਲ ਕਿ ਉਹ 5 ਵਾਰੀ ਪੰਜਾਬ ਦੇ ਮੁੱਖ ਮੰਤਰੀ ਦੇ ਰੂਪ ਵਿੱਚ ਉਹਨਾਂ ਨੇ ਸੇਵਾ ਕੀਤੀ। ਦੁਨੀਆ 'ਤੇ ਸਾਰੇ ਇਨਸਾਨ ਨੇ ਆਉਣਾ ਚਲੇ ਜਾਣਾ। ਅੱਜ ਦਾ ਜੋ ਖੂਨਦਾਨ ਕੈਂਪ ਜੋ ਪੂਰੇ ਪੰਜਾਬ ਵਿੱਚ 117 ਵਿਧਾਨ ਸਭਾ ਹਲਕਿਆਂ 'ਚ ਲਗਾਇਆ ਜਾ ਰਿਹਾ, ਉਹਦੇ ਲਈ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਜਿਹੜਾ ਇਹ ਖੂਨਦਾਨ ਕੈਂਪ ਹੈ, ਇਹ ਖੂਨ ਦਾ ਇੱਕ ਇੱਕ ਤੁਬਕਾ ਇਹਨਾਂ ਨੇ ਕਈ ਜਾਨਾਂ ਬਚਾਉਣੀਆਂ। ਉਹ ਜਿਹੜੀਆਂ ਜਾਨਾਂ ਬਚਣਗੀਆਂ ਉਹ ਅਸੀਸ ਦੇ ਰੂਪ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਹੋਣਗੀਆਂ। ਮੈਂ ਸਾਰੇ ਜਿੰਨੇ ਵੀ ਅਕਾਲੀ ਦਲ ਦੇ ਲੀਡਰ ਵਰਕਰ ਜਿੰਨੇ ਅੱਜ ਆਪਣੇ ਰੁਝੇਵਿਆਂ 'ਚੋਂ ਕੀਮਤੀ ਟਾਈਮ ਕੱਢ ਕੇ ਆਏ, ਸਾਰਿਆਂ ਨੂੰ ਇੱਥੇ ਆਉਣ ਦੇ ਜੀਆਂ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਕਰੇ ਕੌਮ ਪੰਥ ਰਤਨ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ ਸਦਭਾਵਨਾ ਦਿਵਸ ਵਜੋਂ ਇਹ ਜਿਹੜਾ ਦਿਨ ਮਨਾਇਆ ਜਾ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਬਾਬਾ ਬੋਰਡ ਕਹਿ ਲਈਏ ਤਾਂ ਕੋਈ ਅਕਥਨੀ ਨਹੀਂ ਹੋਵੇਗੀ, ਜਿਹੜੇ ਪੰਜਾਬ ਦੇ 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਖਾਤਰ ਮਤਲਬ ਕਾਫੀ ਸਾਲ ਜੇਲ੍ਹ ਵਿੱਚ ਬਿਤਾਏ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਪ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਅਖੀਰ ਵਿੱਚ ਉਹਨਾਂ ਦਾ ਇਹੀ ਸੁਪਨਾ ਸੀ ਵੀ ਅਕਾਲੀ ਦਲ ਨੂੰ ਵਰਤ ਵੱਲ ਕਿਵੇਂ ਲਿਜਾਇਆ ਜਾ ਰਿਹਾ, ਇਹਦੀ ਗਿਰਾਵਟ ਕਿਉਂ ਆ ਰਹੀ ਆ, ਇਹਦੀਆਂ ਕਮੀਆਂ ਕਿਵੇਂ ਦੂਰ ਕੀਤੀਆਂ ਜਾ ਸਕਦੀਆਂ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਖੂਨ ਦੇ ਵਿੱਚ ਰਚਿਆ ਵਾ ਸਾਡੀ ਸਾਰੀ ਪੰਥ ਕੌਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਮੈਂ ਅੱਜ ਦੇ ਇਸ ਦਿਹਾੜੇ 'ਤੇ ਸਮੂਹ ਗੁਰੂ ਨਾਨਕ ਨਾਮ ਲਿਵਾ ਸੰਗਤਾਂ ਨੂੰ ਬੇਨਤੀ ਕਰਦਾ ਕਿ ਅੱਜ ਦੇ ਇਸ ਦਿਵਸ ਦੇ ਵਿੱਚ ਖੂਨਦਾਨ ਕਰਕੇ ਜੋ ਅਨੇਕਾਂ ਲੋਕਾਂ ਦੀਆਂ ਜਾਨਾਂ ਬਚ ਸਕਣ ਉਹਦੇ ਪ੍ਰਤੀ ਆਪਣੀ ਸੇਵਾ ਵਿੱਚ ਹਿੱਸਾ ਪਾਉਣ। ਔਰ ਇਸ ਇਲਾਕੇ ਦੇ ਹਲਕਾ ਇੰਚਾਰਜ ਕੈਪਟਨ ਹਰਮਿੰਦਰ ਸਿੰਘ ਜੀ ਜਿਹੜੇ ਮੋਹਰੀ ਬਣ ਕੇ ਇਸ ਇਲਾਕੇ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਇਲਾਕੇ ਵਿੱਚ ਅਕਾਲੀ ਦਲ ਦੀ ਇੱਕਜੁੱਟਤਾ ਨੂੰ ਵੱਧ ਤੋਂ ਵੱਧ ਵਧਾਉਣ, ਹਰ ਸੱਜਣ ਨੂੰ ਨੇੜੇ ਲਿਆ ਕੇ ਉਹਨੂੰ ਅਕਾਲੀ ਦਲ ਦੇ ਵਿੱਚ ਐਂਟਰੀ ਕਰਾਉਣ, ਹਰ ਤਰ੍ਹਾਂ ਦੀ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਕਰੇ।